ਅੱਜ ਕਾਂਗਰਸ ਉਪਪ੍ਰਧਾਨ ਰਾਹੁਲ ਗਾਂਧੀ ਪੰਜਾਬ ਦੌਰੇ ਤੇ ਆ ਰਹੇ ਨੇ। ਰਾਹੁਲ ਗਾਂਧੀ ਅੰਮ੍ਰਿਤਸਰ 'ਚ ਡਰੱਗਸ ਨਾਲ ਪ੍ਰਭਾਵਿਤ ਲੋਕਾਂ ਨਾਲ ਮੁਲਾਕਾਤ ਕਰਨਗੇ। ਰਾਹੁਲ ਗਾਂਧੀ ਨਸ਼ੇ ਦੇ ਹੱਲ ਨੂੰ ਲੈ ਕੇ ਨੌਜਵਾਨਾਂ ਨਾਲ ਚਰਚਾ ਕਰਨਗੇ। ਰਾਹੁਲ ਆਪਣੇ ਦੌਰੇ ਦੌਰਾਨ ਪਾਰਟੀ ਦੇ ਆਗੂਆਂ ਤੇ ਵਰਕਰਾਂ ਨੂੰ ਵੀ ਮਿਲਣਗੇ। ਸੋ ਪੰਜਾਬ ਦੌਰੇ ਤੇ ਰਾਹੁਲ ਗਾਂਧੀ ਅੰਮ੍ਰਿਤਸਰ 'ਚ ਜਾਣਗੇ, ਡਰੱਗ ਪ੍ਰਭਾਵਿਤ ਲੋਕਾਂ ਨਾਲ ਮੁਲਾਕਾਤ ਕਰਨਗੇ, ਪਾਰਟੀ ਵਰਕਰਾਂ ਨਾਲ ਵੀ ਮੁਲਾਕਾਤ ਕਰਨਗੇ, ਨੌਜਵਾਨਾਂ ਨਾਲ ਮੁਲਾਕਾਤ ਕਰਨਗੇ ਅਤੇ ਡਰੱਗਸ ਦੀ ਸਮੱਸਿਆ ਨੂੰ ਲੈ ਕੇ ਕੀ ਕੁਛ ਹੱਲ ਹੋ ਸਕਦਾ ਹੈ ਇਸ ਬਾਰੇ ਚਰਚਾ ਕਰਨਗੇ ਰਾਹੁਲ ਗਾਂਧੀ। ਪੰਜਾਬ ਦੇ ਵਿੱਚ ਜੋ ਡਰੱਗਸ ਦਾ ਮੁੱਦਾ ਹੈ ਕਾਫੀ ਅਹਿਮ ਰਹਿੰਦਾ ਤੇ 2017 ਦੇ ਚੋਣਾਂ ਨੇੜੇ ਨੇ, ਇਸ ਕਰਕੇ ਮੁੱਦਾ ਹਮੇਸ਼ਾ ਗਰਮਾਉਂਦਾ ਹੈ ਅਤੇ ਹਰ ਕੋਈ ਪਾਰਟੀ ਡਰੱਗਸ ਦੇ ਮੁੱਦੇ ਦੀ ਅਹਿਮੀਅਤ ਨੂੰ ਚੰਗੇ ਤਰੀਕੇ ਨਾਲ ਸਮਝਦੀ ਹੈ ਤੇ ਰਾਹੁਲ ਗਾਂਧੀ ਨਸ਼ੇ ਦੀ ਸਮੱਸਿਆ ਨੂੰ ਲੈ ਕੇ ਅੱਜ ਪੰਜਾਬ ਆ ਰਹੇ ਨੇ ਤੇ ਅੰਮ੍ਰਿਤਸਰ ਜਾਣਗੇ। ਰਾਜਨ ਗੋਸਾਈ ਜ਼ੀ ਮੀਡੀਆ ਪੱਤਰਕਾਰ ਸਾਡੇ ਨਾਲ ਅੰਮ੍ਰਿਤਸਰ ਤੋਂ ਲਾਈਵ ਜੁੜ ਚੁੱਕੇ ਨੇ। ਜੀ ਰਾਜਨ, ਕੀ ਪ੍ਰੋਗਰਾਮ ਰਹੇਗਾ ਰਾਹੁਲ ਗਾਂਧੀ ਦਾ, ਕਿਸ ਕਿਸ ਨਾਲ ਮੁਲਾਕਾਤ ਕਰਨਗੇ, ਕਦੋਂ ਪਹੁੰਚ ਰਹੇ ਨੇ ਰਾਹੁਲ ਗਾਂਧੀ? ਜੀ ਅੱਜ ਰਾਹੁਲ ਗਾਂਧੀ ਕਾਂਗਰਸ ਪਾਰਟੀ ਜਿਹੜੇ ਉਪ ਪ੍ਰਧਾਨ ਰਾਹੁਲ ਗਾਂਧੀ ਅੱਜ ਅੰਮ੍ਰਿਤਸਰ ਆ ਰਹੇ ਨੇ ਔਰ ਅੱਜ ਕਰੀਬ 2 ਵਜੇ ਉਹ ਅੰਮ੍ਰਿਤਸਰ ਪਹੁੰਚਣਗੇ। ਇੱਥੇ ਇੱਕ ਸਿਨੇਮਾ ਘਰ ਦੇ ਵਿੱਚ ਸਾਧਵੀ ਖੋਸਲਾ ਵੱਲੋਂ ਇੱਕ ਡਾਕੂਮੈਂਟਰੀ ਜਿਹੜੀ ਨਸ਼ੇ ਦੇ ਖਿਲਾਫ਼, ਨਸ਼ੇ ਦੇ ਪ੍ਰਭਾਵਿਤ ਲੋਕਾਂ ਦੇ ਔਰ ਉਹਨਾਂ ਦਾ ਕੀ ਪ੍ਰਭਾਵ ਪਏ ਉਹਨਾਂ ਦੀ ਜਿਹੜੀ ਡਾਕੂਮੈਂਟਰੀ ਉਹਨਾਂ ਨੇ ਬਣਾਈ ਹੈ ਉਹ ਰਿਲੀਜ਼ ਕਰਨਗੇ। ਇਸ ਦੌਰਾਨ ਕਾਂਗਰਸੀ ਵਰਕਰ ਜਿਹੜੇ ਨੇ ਉਹ ਉਹਨਾਂ ਨੂੰ ਮਿਲਣਗੇ। ਇਸ ਤੋਂ ਇਲਾਵਾ ਦੱਸਿਆ ਜਾ ਰਿਹਾ ਕਿ ਕੈਪਟਨ ਅਮਰਿੰਦਰ ਸਿੰਘ ਵੀ ਇੱਥੇ ਅੱਜ ਪੁੱਜ ਸਕਦੇ ਨੇ। ਇਸ ਤੋਂ ਇਲਾਵਾ ਲੀਡਰਸ਼ਿਪ ਜਿਹੜੀ ਕਾਂਗਰਸ ਦੀ ਉਹ ਇੱਥੇ ਪੁੱਜੇਗੀ ਔਰ ਉਹਨਾਂ ਦੇ ਨਾਲ ਨਸ਼ੇ ਦੇ ਮੁੱਦੇ ਤੇ ਜਿਹੜੀ ਹੈ ਨਸ਼ੇ ਦੇ ਮੁੱਦੇ ਨੂੰ ਕਿਸ ਤਰ੍ਹਾਂ 2024 ਦੇ ਵਿੱਚ ਉਠਾਇਆ ਜਾਵੇ ਔਰ ਲੋਕ ਜਿਹੜੇ ਪ੍ਰਭਾਵਿਤ ਨੇ ਉਹਨਾਂ ਦਾ ਉਤਥਾਨ ਕਿਵੇਂ ਕੀਤਾ ਜਾਵੇ ਉਸ ਬਾਰੇ ਸਾਰੀ ਚਰਚਾ ਕੀਤੀ ਜਾਏਗੀ। ਇਸ ਵੇਲੇ ਇਹ ਵੀ ਦੱਸਿਆ ਜਾ ਰਿਹਾ ਕਿ ਕੁਛ ਜਿਹੜੇ ਨਸ਼ੇ ਦੇ ਪ੍ਰਭਾਵਿਤ ਪਰਿਵਾਰ ਨੇ ਉਹਨਾਂ ਨਾਲ ਵੀ ਉਹ ਮੁਲਾਕਾਤ ਕਰਨਗੇ ਔਰ ਇਸ ਤੋਂ ਇਲਾਵਾ ਜਿਹੜੇ ਨਸ਼ੇ ਦੇ ਵਿੱਚ ਫਸੇ ਜਿਹੜੇ ਨੌਜਵਾਨ ਨੇ ਉਹਨਾਂ ਨਾਲ ਮੁਲਾਕਾਤ ਕਰਕੇ ਔਰ ਉਹਨਾਂ ਨੂੰ ਡਰੱਗ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਲਿਜਾ ਕੇ ਕਿੱਦਾਂ ਨਸ਼ੇ ਤੋਂ ਮੁਕਤੀ ਦਵਾਈ ਜਾਵੇ ਇਸ ਬਾਰੇ ਉਹ ਚਰਚਾ ਕਰ ਸਕਦੇ ਨੇ। ਕਿਉਂਕਿ 2017 ਦੀ ਚੋਣਾਂ ਜਿਹੜੀਆਂ ਨੇੜੇ ਆ ਰਹੀਆਂ ਔਰ ਇਸ ਡਰੱਗਸ ਦੇ ਮੁੱਦੇ ਨੂੰ ਹਰ ਪਾਰਟੀ ਜਿਹੜੀ ਹੈ ਭੁਨਾਉਣਾ ਚਾਹੁੰਦੀ ਹੈ। ਪਿਛਲੇ ਦਿਨੀ ਅਰਵਿੰਦ ਕੇਜਰੀਵਾਲ ਜਦੋਂ ਪੰਜਾਬ ਦੇ ਦੌਰੇ ਤੇ ਆਏ ਸਨ ਤੇ ਉਹਨਾਂ ਨੇ ਵੀ ਪੰਜਾਬ ਦੇ ਵਿੱਚ ਨਸ਼ੇ ਨੂੰ ਜਿਹੜਾ ਨਸ਼ੇ ਦੇ ਮੁੱਦੇ ਤੇ ਕਾਫੀ ਜ਼ਿਆਦਾ ਪੰਜਾਬ ਸਰਕਾਰ ਦੇ ਉੱਤੇ ਹਮਲੇ ਕੀਤੇ ਸੀ, ਸਿਆਸੀ ਹਮਲੇ ਕੀਤੇ ਸਨ। ਅੰਮ੍ਰਿਤਸਰ ਦੇ ਮਕਬੂਲਪੁਰਾ ਏਰੀਆ ਦੇ ਵਿੱਚ ਵੀ ਆ ਕੇ ਉਹਨਾਂ ਨੇ ਇੱਕ ਰੈਲੀ ਬਿਲਕੁਲ ਰਾਜਨ ਰਾਹੁਲ ਗਾਂਧੀ ਦੇ ਫੇਰੇ ਦੌਰਾਨ ਨਸ਼ੇ ਦਾ ਮੁੱਦਾ ਤਾਂ ਅਹਿਮ ਰਹੇਗਾ। ਇਸ ਨਾਲ SOL ਦਾ ਮੁੱਦਾ ਜੋ ਅੱਜ ਕੱਲ੍ਹ ਪੰਜਾਬ ਦੀ ਸਿਆਸਤ ਨੂੰ ਕਾਫੀ ਗਰਮਾ ਰਿਹਾ ਹੈ ਕਿ ਰਾਹੁਲ ਗਾਂਧੀ ਇਸ ਤੇ ਵੀ ਸਟੈਂਡ ਰੱਖਣਗੇ ਪਾਰਟੀ ਦਾ, ਕਿਉਂਕਿ ਆਮ ਆਦਮੀ ਪਾਰਟੀ ਨੇ ਅਜੇ ਬੀਤੇ ਦਿਨ ਹੀ ਨਿਸ਼ਾਨਾ ਸਾਧਿਆ ਸੀ ਕਿ ਜੋ ਕੌਮੀ ਪਾਰਟੀਆਂ ਨੇ ਬੀਜੇਪੀ ਅਤੇ ਕਾਂਗਰਸ ਇੱਕ ਸਟੈਂਡ ਕਿਉਂ ਨਹੀਂ ਸਪਸ਼ਟ ਕਰ ਰਹੀ, ਕਿ ਰਾਹੁਲ ਗਾਂਧੀ SYL ਤੇ ਵੀ ਕੋਈ ਬਿਆਨ ਦੇ ਸਕਦੇ ਨੇ? ਜੀ ਬਿਲਕੁਲ, SYL ਦਾ ਮੁੱਦਾ ਜਿਹੜਾ ਦੋਨੋਂ ਜਿਹੜੇ ਸਟੇਟਸ ਨੇ ਚਾਹੇ ਪੰਜਾਬ ਜਾਂ ਹਰਿਆਣਾ ਇਹਨਾਂ ਦੇ ਵਿੱਚ ਕਾਫੀ ਜ਼ਿਆਦਾ ਗਰਮਾਇਆ ਹੈ ਔਰ ਜਿਹੜੀ ਕੌਮੀ ਪਾਰਟੀਆਂ ਚਾਹੇ ਕਾਂਗਰਸ ਹੈ ਜਾਂ ਭਾਜਪਾ ਦੋਨੋਂ ਸਟੇਟ ਦੀ ਜਿਹੜੀ ਪਾਰਟੀਆਂ ਹੈਗੇ ਪ੍ਰਦੇਸ਼ ਪਾਰਟੀ ਦੇ ਚਾਹੇ ਭਾਜਪਾ ਦੇ ਆ ਜਾਂ ਕਾਂਗਰਸ ਦੇ ਆ, ਪੰਜਾਬ ਔਰ ਹਰਿਆਣਾ ਦੇ ਉਹ ਅਲੱਗ ਅਲੱਗ ਰਾਗ ਅਲਾਪ ਰਹੇ ਨੇ ਔਰ ਹੋ ਸਕਦਾ ਕਿ ਰਾਹੁਲ ਗਾਂਧੀ ਇਸ ਮੁੱਦੇ ਤੇ ਆ ਕੇ ਆਪਣਾ ਇੱਕ ਸਟੈਂਡ ਜਿਹੜਾ ਉਹ ਜਿਹੜਾ ਆਪਣਾ ਸਪਸ਼ਟ ਕਰਨ ਕਿ ਕਾਂਗਰਸ ਪਾਰਟੀ ਦਾ ਸਟੈਂਡ ਕੀ ਹੈ ਇਹਦੇ ਤੇ, ਕਿਉਂਕਿ 2017 ਦੀ ਚੋਣਾਂ ਔਰ ਪੰਜਾਬ ਦੇ ਜਿਹੜੇ ਹਾਲਾਤ ਬਣੇ ਨੇ SYL ਤੇ ਉਹਨੂੰ ਵੀ ਉਹ ਚੰਗੀ ਤਰ੍ਹਾਂ ਜਾਣਦੇ ਨੇ ਤੇ ਇਸ ਬਾਰੇ ਵੀ ਕੋਈ ਨਾ ਕੋਈ ਉਹ ਬਿਆਨ ਦੇ ਸਕਦੇ ਨੇ। ਜੀ ਧੰਨਵਾਦ ਰਾਜਨ ਇਸ ਤਮਾਮ ਜਾਣਕਾਰੀ ਦੇ ਲਈ। ਸੋ ਰਾਹੁਲ ਗਾਂਧੀ ਪੰਜਾਬ ਆ ਰਹੇ ਨੇ, ਅੰਮ੍ਰਿਤਸਰ ਦਾ ਦੌਰਾ ਕਰਨਗੇ, ਨਸ਼ੇ ਦਾ ਮੁੱਦਾ ਚੁੱਕਣਗੇ।